दूर कार कैमरा दूर कार तू अच्छा तेरे मजाक लग गंदा तू कोलो अगर खबरदार देख पीछे तोता तेरे है मैं तेरे कन्ना ते बिठा के दंदी बढ़ानी याद रखी एथो ना लेके आई विच छलंग मारनी हुंदी ना नाएगा ते लोकां ने विच नंगणा ही आ ले नंगी जाना लोकां ने नंगी जाना ले नंगे ले देख ओने ते इंज दा ही आना वा डराना लेकिन मैं सोहनी आनी चाहिदी लाइट इन्नी कर रखी है अस्सलाम वालेकुम नाज़रीन मैं थोड़ी मेज़बान अबीरा खान फन टाइम विद अबीरा खान प्रोग्राम च जी आया नूं नाज़रीन आज मैं थोड़े फेवरेट मॉल दे विच आई हां अमाना मॉल प्रोग्राम करन सारे हमेशा कहंदे इक मॉल च जांदी हाय मैं की करां इस मॉल नाल प्यार आए सो अस इस मॉल च आंदी हां इत्थे बहुत सारे लोग आए आ शॉपिंग करन असी गलबात करांगे उन्हां नाल ते सवाल करांगे कि की खरीदना है क्यों आए आ ते की लैंदा रादा वा चलो चलिए लोगों वाल ते सवाल कर दे सिर्फ मैनू लैके फ्रेम च फोकस कर ला फटाफट सीढ़ियाँ मुक चलियाँ वे जल्दी कर मुक चलियाँ मैनू तो लगता सीढ़ियाँ नीचे ही आने जिन्ना भार पै गया वा किन्ने लोग आ गए फिर कहते लोग गरीब आ है इन्ना पैसा इन्नी शॉपिंग करन आए लोगों ने इंज करना इधर उरे आके दिखा मॉल किन्ना सजा है अज इन्हां नूं पता सी नाज़रीन के अबीरा खान ने आना इन्होंने लाइटां चलातियां सारिया पूरे मॉल दियां लाइटां चलातियां चमक रहा मॉल मेरे आन की खुशी दे विच दुल्हन वांगू सजा दिता अस्सलाम वालेकुम वालेकुम सलाम की करन आए इस मॉल च मैं ते जॉब करदा अच्छा जॉब करदे हो सही किदी जॉब मैं उनसे लंदन ब्रांड में लंदन उनसे लंदन एक ही राल लंदन ना ये उनसे तो लंदन है ना उनसा पायन कौन है उनसा पायन नहीं उनसे लेडीज आगी कोई आंटी है ओ कुड़ी है कुड़ी है अच्छा होएगी अच्छा आजकल कितना रश लगा आजकल रमजान के बच्चे जो पहले दिन से उन्होंने रश ठीक ठाक थी तो हम फाइनल डेज है उन्होंने इन्ना ज़्यादा रश नहीं होंगे तो मैं कह सकता कि शायद रश हो फाइनल डेज के चाहते रश लग जाए नहीं अं आ जाइए तो रश लग जाता कि गलत फहमी है पता कि सूट जड़े ना तुम 150-150 सेल से ला दो देखो लोर ही टुट पेगा ਅਸੀਂ ਸੂਟ ਲਾਉਂਦੇ ਨਹੀਂ ਅਸੀਂ ਜੁੱਤੀਆਂ ਲਾਉਂਦੇ ਹਾਂ ਜ਼ਿਹਨ ਬੰਦਾ ਪੈ ਗਿਆ ਅੱਛਾ ਜੁੱਤੀਆਂ ਜ਼ਿਹਨ ਬੰਦਾ ਪੈ ਗਿਆ ਅਸੀਂ 150 ਤੇ ਲਾ ਦਈਏ ਬਾਕੀ ਸਾਨੂੰ ਨਹੀਂ ਅਲਾਓ 150 ਤੇ ਲਾ ਦੇ ਨਹੀਂ ਤੇ ਲਾਉਣ ਨੂੰ ਤੇ ਅਸੀਂ 50 ਨੂੰ ਲਾ ਦਈਏ ਆਹੋ ਜਾਨਵੀ ਦੀ ਛੁਡਾਣੀ ਆ ਰਿਕਾਰਡਿੰਗ ਚਾਰੀ ਪਾਏ ਨੇ ਖੈਰ ਕੋਈ ਨਹੀਂ ਚੱਲਦਾ ਚਲ ਮੇਰੇ ਸਵਾਲ ਦਾ ਜਵਾਬ ਦੇਣਾ ਤੁਸੀਂ ਦੱਸਣਾ ਵਾ ਉਹ ਕਿਹਦੀ ਸ਼ੈ ਵਾ ਜਿਹੜੇ ਪਰ ਨਹੀਂ ਹੁੰਦੇ ਪਰ ਉੱਡਦੀ ਆ ਜਿਹਦੇ ਪਰ ਨਹੀਂ ਹੁੰਦੇ ਪਰ ਉੱਡਦੀ ਆ मंजिला बहुत सारिया पर दरवाजे खिड़किया ने कब्रिस्तान कहीं हो सकती हैं नहीं हाँ जी मंजिला मारियां अच्छा फ्लोर बने ने ते विंडो कोई नहीं आई डोंट नो कुछ पता है ब्रांड ते आयो जुत्तियां दा सारा कुछ दसांगा कदी पईयां भी आ नहीं फिलहाल ए वक्त ते नहीं आया जल्दी आना ला अच्छा ईद ते ईदी मिलदी मैनू ਮਿਲਦੀ ਏ ਹਾਂ ਮਿਲਦੀ ਕਿਹਦੇ ਵੱਲੋਂ ਨਾਨਕਿਆਂ ਵੱਲੋਂ ਦਾਦਕਿਆਂ ਵੱਲੋਂ ਜਿੱਧਰ ਹਲੇ ਪੱਕਾ ਨਹੀਂ ਹੋਇਆ ਜਿੱਧਰ ਪੱਕਾ ਹੋ ਗਿਆ ਉਦੋਂ ਹਰ ਪਾਸ ਮਾਏ ਨਹੀਂ ਨਾਨਕੇ ਦਾਦਕੇ ਪੱਕੇ ਨਹੀਂ ਕੱਚੇ ਆ ਨਹੀਂ ਨਾਨਕੇ ਦਾਦਕੇ ਤਾਂ ਪੱਕੇ ਨੇ ਅਤੇ ਵੈਸੇ ਮਾਮੂ ਦਿੰਦੇ ਨੇ ਇਹਦੀ ਮਾਮੀ ਵਗੈਰਾ ਦਿੰਦੇ ਨੇ ਅਤੇ ਜ਼ਿਆਦਾ ਮੈਂ ਮੰਮੀ ਅੱਬੂ ਹੋਣਾ ਕੋ ਬਸ ਇਹਦੀ ਲੈਣੀ ਹੁੰਦੀ ਹੈ ਅਤੇ ਜਾਂ ਮੈਂ ਫਿਰ ਆਪ ਛੋਟੇ ਕਿਤੇ ਖਰਚ ਕਰਦੇ ਖਰਚ ਕੀ ਫਿਰ ਕਿਹਦੀ ਉੱਤੇ ਖਰਚ ਕਰਦੇ ਕਿਹਦੀ ਉੱਤੇ ਨਹੀਂ ਆਪਣੇ ਤੇ ਫਿਲਹਾਲ ਲਾਏ ਦੇ ਨੇ ਜਾਂ ਦੋਸਤ ਹੋਣ ਤੇ ਉਹਨਾਂ ਦੇ ਨਾਲ ਬਸ ਬਾਹਰ
ਕੋਈ ਗੱਲ ਨਹੀਂ ਚਲੋ ਜੀ ਸ਼ੁਕਰੀਆ ਵੀਰੇ ਸ਼ੁਕਰੀਆ ਜੀ ਨਾਜ਼ਰੀਨ ਹੁਣ ਸਾਨੂੰ ਕੋਈ ਮੂੰਹ ਨਹੀਂ ਅੱਜ ਲਾ ਰਿਹਾ ਤਾਂ ਅਸੀਂ ਬਸ ਪੌੜੀਆਂ ਚੜ੍ਹੀ ਜਾਣੀਆਂ ਪੌੜੀਆਂ ਚੜ੍ਹੀ ਜਾਣੀਆਂ ਅਤੇ ਤੁਹਾਨੂੰ ਅਸੀਂ ਦੀਵਾਰਾਂ ਦਿਖਾਈ ਜਾਣੀਆਂ ਵਾ ਕਿਉਂਕਿ ਟਾਈਮ ਵੀ ਤਾਂ ਪੂਰਾ ਕਰਨਾ ਨਾ ਸਮਝਿਆ ਕਰੋ ਆਹੀ ਜੁੱਤੀਆਂ ਮੈਂ ਮਾਰਨੀਆਂ ਤੈਨੂੰ ਆਹੀ ਆ ਚਲ ਗਈਆਂ ਵਾ ਵਾਪਸ ਆਉਣੀਆਂ ਮੈਂ ਮਾਰਨੀਆਂ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਕੀ ਕਰਨਾ ਹੈ ਮੌਲ 'ਚ ਇੱਥੇ ਕੁੰਡੀ ਕੁੰਡੀ ਕਰਨ ਆਏ ਨਾਜ਼ਰੀਨ ਆਪ ਆਏ ਕੁੰਡੀ ਕਰਨ ਆਇਆ ਜਿਨ੍ਹਾਂ ਦਾ ਸੁਸਤ ਖੋਤੇ ਵਰਗਾ ਮੂੰਹ ਆ ਕੁੰਡੀ ਕਰਨ ਆਏ ਭਾਵੇਂ ਜੁੱਤਾਂ ਮਾਲਾ ਤੁਹਾਨੂੰ ਗੁੱਸਾ ਤਾਂ ਨਹੀਂ ਕਰੂੰਗੇ ਨਹੀਂ ਨਹੀਂ ਇੰਝ ਲੱਗਦਾ ਵਾ ਸਾਡੇ ਡੱਡੂ ਨੂੰ ਫਾਲਜ ਹੋਇਆ ਹੁੰਦਾ ਨਾਜ਼ਰੀਨ ਗੋਰ ਨਾ ਵੇਖੋ ਭਾਵੇਂ ਦਾ ਮੂੰਹ ਮਾਸ਼ਾ ਅੱਲਾ ਕੀ ਕਰਦੇ ਹੋ ਭਾਵੇਂ ਤੁਸੀਂ ਮੈਂ ਵਿਹਲਾ ਕੋਈ ਕੰਮ ਨਹੀਂ ਕਰਦੇ ਕਾਹਦੇ ਲਈ ਕਰਨਾ ਕੰਮ ਪੜ੍ਹਾਈ ਨਹੀਂ ਕਰਦੇ ਪੜ੍ਹਾਈ ਕੀਤੀ ਹੋਈ ਹੈ ਕੁਛ ਜ਼ਿੰਦਗੀ 'ਚ ਬਣਨਾ ਨਹੀਂ ਸੀ ਚਾਹੁੰਦੇ ਜ਼ਿੰਦਗੀ ਬਣਾਇਆ ਸਾਰਾ ਕੁਝ ਕੀ ਬਣਨਾ ਸੀ ਕੀ ਹੈ ਇੱਕ ਮਸ਼ਹੂਰ ਹੈ ਕਾਰੋਬਾਰ ਹੈ ਆਪਣਾ ਬਸ ਨਾਜ਼ਰੀਨ ਗੋਰ ਨਾ ਦੇਖੋ ਥਾਪੀ ਨਹੀਂ ਜਿਹੜੀ ਨਹੀਂ ਥਾਪੀ ਨਹੀਂ ਪਾਥੀ ਸੋਰੀ ਪਾਥੀ ਕਹਿਣਾ ਸੀ ਪਾਥੀ 'ਚ ਦੋ ਉਂਗਲਾਂ ਮਾਰ ਕੇ ਜਿਸ ਅੱਖਾਂ ਬਣਾਈਆਂ ਹੁੰਦੀਆਂ ਆਪਾਂ ਇਹਦੀ ਸ਼ਕਲ ਇੰਜਦੀ ਆ ਕਿਸੇ ਤਰਬੂਜ਼ ਵਰਗੀ ਇਹਨਾਂ ਦੀ ਸ਼ਕਲ ਆ ਅਤੇ ਇਹ ਕਹਿੰਦੇ ਇਹਨਾਂ ਦੀ ਇੱਕ ਮਸ਼ੂਕ ਆ ਅਤੇ ਹੋਰ ਕੀ ਆ ਕਾਰੋਬਾਰ ਕਾਰੋਬਾਰ ਵੀ ਆ ਨਾਜ਼ਰੀਨ ਮੁੱਛਾਂ ਵਾਲਾ ਨਿਓਲਾ ਹੁੰਦਾ ਆਪਾਂ ਇਹਦੀ ਸ਼ਕਲ ਦੇਖੋ ਇਹਨਾਂ ਦਾ ਕਾਰੋਬਾਰ ਵੀ ਆ ਆਪਾਂ ਪੁੱਛਾਂਗੇ ਕੀ ਕਾਰੋਬਾਰ ਆ ਕੀ ਕਾਰੋਬਾਰ ਆ ਤੁਹਾਡਾ ਸਨੋਕਰ ਹੈਗਾ ਜੀ ਸਨੋਕਰ ਐਡਾ ਵੱਡਾ ਕਾਰੋਬਾਰ ਕਮਾ ਲੈਂਦੇ ਡੇਲੀ ਦਾ ਐ ਦਾ ਹਾਏ ਰੱਬਾ ਰੁਕਦੇ ਹੀ ਨਹੀਂ ਆ ਕਿੰਨਾ ਕਮਾ ਲੈਂਦੇ ਹੋ ਅਸੀਂ 10,000 12,000 ਮਹੀਨੇ ਦਾ ਨਹੀਂ ਸੇਲ ਡੇਲੀ ਦੀ ਈਦ ਮਿਲਦੀ ਆ ਹਾਂਜੀ ਸ਼ੁਕਰ ਕਿਹਦੇ ਕੋਲੋ ਨਾਨਕਿਆ ਕੋਲੋ ਦਾਦਕਿਆ ਕੋਲੋ ਉਹ ਗੱਲ ਨਾਨਕੇ ਦਾਦਕੇ ਨਹੀਂ ਪੁੱਛਦੇ ਨਹੀਂ ਕਹਿੰਦਾ ਨਹੀਂ ਇਸ ਸ਼ਕਲ ਨੂੰ ਕਿੰਨੇ ਪੁੱਛਣਾ ਇੰਝ ਲੱਗਦਾ ਖਰੋਟ ਨੂੰ ਕੀੜੇ ਪਏ ਹੁੰਦੇ ਨਾਜ਼ਰੀਨ ਗੋਰ ਨਾ ਵੇਖੋ ਅਤੇ ਇਹਨਾਂ ਨੂੰ ਕਿੰਨੇ ਪੁੱਛਣਾ ਅੱਛਾ ਜਿਹੜੀ ਈਦ ਮਿਲਦੀ ਕੀ ਕਰਦੇ ਤੁਸੀਂ ਉਡਾ ਦਿੰਦਾ ਐਵੇਂ ਆਯਾਸ਼ੀ ਕੀੜੇ ਉੱਤੇ ਉਡਾਉਂਦੇ ਆ ਕੀੜੇ ਉੱਤੇ ਉਡਾਉਂਦੇ ਆ ਆਪਣੇ ਤੇ ਹੋਰ ਕਿੰਨੇ ਤੇ ਅੱਛਾ ਪਹਿਲੇ ਹੋਰ ਵੀ ਕੁਛ ਸੀ ਨਾ ਤੁਹਾਡੀ ਜ਼ਿੰਦਗੀ ਦੇ ਵਿੱਚ ਮਸ਼ੂਕ ਤੇ ਕੋਈ ਪੈਸਾ ਨਹੀਂ ਲਾਉਂਦੇ ਹਾਂ ਉਹਦੇ ਤੇ ਉਹਨੂੰ ਖਾਈਦਾ ਉਹਨਾਂ ਦੇ ਕੀ ਲਾਈਦਾ ਹਾਏ ਰੱਬਾ ਨਾਜ਼ਰੀਨ ਸ਼ੁਹਾਰੇ 'ਚ ਇੰਝ ਦੀ ਸੁੰਡੀ ਹੁੰਦੀ ਆ ਹੈ ਅਤੇ ਕਹਿੰਦਾ ਮੈਂ ਆਪਣੀ ਮਸ਼ੂਕ ਨੂੰ ਖਾਂਦਾ ਕੀਰੀ ਇੰਨੀ ਆ ਜਿਹੜੀ ਇਹਨਾਂ ਨੂੰ ਖਵਾਉਂਦੀ ਹੋਏਗੀ ਮਤਲਬ ਕਿੰਨੇ ਕੁ ਪੈਸੇ ਖਾ ਲੈਂਦੇ ਹੋ ਮੈਂ ਜਿਹੜਾ ਕੁਛ ਹੋਵੇ ਉਹਦੇ ਕੋਲ ਕੋਈ ਹਿਸਾਬ ਕਿਤਾਬ ਨਹੀਂ ਨਹੀਂ ਮੈਂ ਜ਼ਖਮੀ ਕੱਛੂ ਕੁੰਮੇ ਵਰਗਾ ਮੂੰਹ ਆ ਪਾਇੰਦਾ ਅਤੇ ਕਹਿੰਦੇ ਆ ਕਿ ਜਿੰਨੇ ਹੋ ਸਕਦੇ ਉਹ ਖਵਾ ਦਿੰਦੀ ਆ ਵੇਖੋ ਇਹਦਾ ਬਹੁਤ ਸੋਹਣਾ ਵਾ ਅੱਛਾ ਚਲੋ ਮੈਂ ਤੁਹਾਨੂੰ ਇੱਕ ਸਵਾਲ ਕਰਦੀ ਠੀਕ ਆ ਤੁਸੀਂ ਸਵਾਲ ਲੈ ਜਾਓ ਤੁਸੀਂ ਦੱਸਣਾ ਕਿਹਦੀ ਸ਼ੈ ਵਾ ਜਿਹੜੇ ਪਰ ਨਹੀਂ ਹੁੰਦੇ ਪਰ ਉੱਡਦੀ ਆ ਖੋਤੀ ਕਿ ਨਾਜ਼ਰੀਨ ਇਹਨਾਂ ਨੇ ਆਪਣਾ ਨਾਮ ਲੈ ਲਿਆ ਮੈਂ ਇਹਨਾਂ ਨੂੰ ਰੋਕਿਆ ਸੀ ਆਪਣਾ ਨਾਮ ਨਹੀਂ ਲੈਣਾ ਪਰ ਨਹੀਂ ਉਹਨਾਂ ਨੂੰ ਪਸੰਦ ਮੈਂ ਕੀ ਉਡਾਵਾਂ ਉਹਨੂੰ ਨਹੀਂ ਆਉਂਦਾ ਜਵਾਬ ਬੰਦਾ ਕਹਿ ਦਿੰਦਾ ਮੈਂ ਹਾਰ ਗਿਆ ਕਿਉਂ ਹਾਰ ਗਿਆ ਮੈਨੂੰ ਸ਼ਿਕਾ ਲੈਵੇਂ ਨਜ਼ਰ ਆਈਏ ਕਿੰਨੀ ਦੇਰ ਹੋ ਗਈ ਵੈਸੇ ਆ ਸਟਾਲ ਲਾਇਆ ਮਹੀਨੇ ਹੋ ਗਏ ਯਾਰ ਕੈਸੀ ਰਹੀ ਰਮਜ਼ਾਨ ਦੇ ਵਿੱਚ ਤੁਹਾਡੀ ਸੇਲ ਸ਼ੁਕਰ ਅਲਹਮਦੁਲਿਲਾ ਬਿਹਤਰ ਹੈ ਕਾਫੀ ਅੱਲਾ ਦਾ ਸ਼ੁਕਰ ਹੈ ਕਿਉਂਕਿ ਵਾਵਾਂ ਆਉਂਦੀਆਂ ਜ਼ਿਆਦਾ ਕਦੇ ਇੰਝ ਹੋਇਆ ਤੁਹਾਡੇ ਸਟਾਲ 'ਤੇ ਆ ਕੇ ਕਿਸੇ ਬੁੱਢੀ ਨੇ ਨਾ ਬਹੁਤ ਸਾਰੀਆਂ ਚੀਜ਼ਾਂ ਪਸੰਦ ਕਰ ਲਈਆਂ ਅਤੇ ਬੰਦਾ ਕਹੇ ਨਹੀਂ ਨਹੀਂ ਲੜਾਈ ਹੋ ਪਵੇ ਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਹੈ ਇਹ ਤਾਂ ਆਪਕੋ ਪਤਾ ਹੋਤਾ ਹੀ ਰਹਤਾ ਹੈ ਪਸੰਦ ਕਰ ਲੈਤੀ ਜ਼ਾਹਿਰ ਹੈ ਜੁਲਰੀ ਲੜਕੀਓਂ ਕੀ ਕਮਜ਼ੋਰੀ ਹੈ ਪਸੰਦ ਆਤੀ ਉਹਨੇ ਕਿ ਯੇ ਵੀ ਲੇਂ ਯੇ ਵੀ ਲੇਂ ਪਰ ਅੱਜ ਕੱਲ੍ਹ ਹਾਲਾਤ ਵੀ ਲਾਈਕ ਯੂ ਨੋ ਆਪਕੋ ਪਤਾ ਕਿਆ ਜਾ ਰਹੇ ਕੋਈ ਵੀ ਬਜਟ ਆਊਟ ਹੋਤਾ ਹੈ ਤਾਂ ਫਿਰ ਮਸਲਾ ਵੀ ਬਣਤਾ ਹੈ ਸਸਤੀ ਕਰ ਦਿਓ ਸਸਤਾ ਤਾਂ ਕਰਤੇ ਹੈ ਕਿਸ਼ਤਾਂ 'ਤੇ ਦੇਣੀਆਂ ਸ਼ੁਰੂ ਕਰ ਦਿਓ ਸ਼ੈਵਾਂ ਇਹ ਆਪਣੇ ਅੱਛਾ ਪਲੈਨ ਦਿੱਤਾ ਹੈ ਬਿਜ਼ਨਸ ਚੱਲੇਗਾ ਕਿਸ਼ਤਾਂ 'ਤੇ ਦੇਣੀਆਂ ਸ਼ੁਰੂ ਕਰ ਸ਼ੁਰੂ ਕਰ ਦਿੱਤੇ ਇਨਸ਼ਾਅੱਲਾ ਤਾਲਾ ਇੱਕ ਅੰਗੂਠੀ ਦੇ ਦਿੱਤੀ ਕੋਈ 2 ਸਾਲ ਦੀ ਕਿਸ਼ਤਾਂ 'ਤੇ ਦੇ ਦਿੱਤੀ 10 ਰੁਪਏ ਹਫ਼ਤੇ ਦੀ ਕਿਸ਼ਤ ਕਰ ਲਈ ਮਹੀਨੇ ਦੀ ਕਰੋ ਨਾ ਜੀ ਤਾਂ ਨਾ ਕਰੋ ਹਫ਼ਤੇ ਬਾਅਦ 10 ਰੁਪਏ ਦੇਣਾ ਔਖਾ ਵਾ ਚਲੇ ਜੀ ਮਿਸੀ ਮਹੀਨੇ ਬਾਅਦ 10 ਰੁਪਏ ਠੀਕ ਹੈ ਆਓ ਸਹੀ ਲੋ ਤੁਹਾਡਾ ਅਕਾਊਂਟ ਓਪਨ ਕਰਦੇ ਹਾਂ ਪਹਿਲੇ ਮੈਂ ਆਪਣਾ ਅਕਾਊਂਟ ਓਪਨ ਕਰਵਾਵਾਂਗੀ ਇੱਥੇ ਕਿਸ਼ਤਾਂ 'ਤੇ ਮੈਂ ਅੰਗੂਠੀ ਲੈਣੀ ਆ ਆਹ ਕੀ ਸ਼ੈ ਵਾ
ਮੀਜੀ ਹੈ ਉੱਡਣ ਵਾਲੀ ਰਿੰਗ ਹੈ ਵੀ ਉੱਡ ਜਾਂਦੀ ਹੈ ਛੱਤ ਨਾਲ ਜਾ ਕੇ ਲੱਗੋਗੇ ਵਾਕਈ ਮੈਂ ਉੱਡਣਾ ਚਾਹੁੰਦੀ ਹਾਂ ਤੇ ਮੈਂ ਗਾਣਾ ਗਾਣਾ ਚਾਹੁੰਦੀ ਮੈਂ ਉੱਡੀ ਉੱਡੀ ਜਾਵਾਂ ਆ ਸੋਹਣੇ ਹੱਥ 'ਚ ਪਾਓ ਸੋਹਣੇ ਹੱਥ ਮਿਸ ਮੇਰੇ ਵੀ ਕੋਜੇ ਨਹੀਂ ਨੇ ਡੇਢ ਲੰਬੇ ਵਾਲ ਆ ਤੁਹਾਡੇ ਹੱਥ ਤੇ ਆਹਾ ਸੋਹਣੀ ਲੱਗ ਰਹੀ ਨਾ ਨਾਜ਼ਰੀ ਹੈ ਨਾ ਮੇਰੀ ਉਂਗਲ ਹੀ ਗੱਲੀ ਉੱਡੀਆਂ ਨਹੀਂ ਹੈ ਕਿੰਨੀ ਦੀ ਦੇ ਰਹੇ ਹੋ ਰਿੰਗ ਐ ਬਸ 2500 ਰੁਪਏ ਦੀ ਸੋਹਣੀ ਆ ਬਹੁਤ ਸੋਹਣੀ ਆ ਇੱਥੇ ਰੱਖੋ ਇਹਨੂੰ ਇੰਨੀ ਮਹਿੰਗੀ ਕਿਉਂ ਮਿਸ ਇਹ ਇੰਪੋਰਟਿਡ ਹੈ ਨਾ ਜੀ ਸੀ ਕਿ ਮੈਨੂੰ 10 ਸਾਲ ਦੀਆਂ ਕਿਸ਼ਤਾਂ ਤੇ ਦੇਣੀ ਅੰਗੂਠੀ ਨਹੀਂ ਬਸ ਸਾਲ ਦੀ ਕਿਸ਼ਤਾਂ ਤੱਕ ਮਿਸ ਇਹ ਦੇਖ ਹੋਰ ਕੋਈ ਦੇਖ ਲਓ ਕਮ ਪ੍ਰਾਈਸ ਅੱਛਾ ਚਲੋ ਕੋਈ ਦਿਖਾਓ ਕੋਈ 45 45 ਰੁਪਏ ਵਾਲੀ ਕੋਈ ਦਿਖਾਓ 46 ਰੁਪਏ ਵਾਲੀ ਇਹ ਦੇਖੋ ਇਹ ਸਿਕਰਟ ਹਾਰਡ ਹੈ ਇਹ ਜ਼ੂਮ ਜੋ ਨਿਕਲਦਾ ਵਾ ਨਗ ਹਾਰਡ ਹੈ ਇਹ ਸਿਕਰਟ ਹਾਰਡ ਹੈ ਇਸਕਾ ਮਿਸ ਨਾ ਫਾਇਦਾ ਕੀ ਜੇ ਦਿੱਲੀ ਖੋਲਣ ਵਾਲਾ ਕੋਈ ਨਾ ਹੋਇਆ ਤੇ ਫਾਇਦਾ ਅੱਬਾ ਜੀ ਆ ਜੇ ਨੂੰ ਤੈਨੂੰ ਸਿਕਰਟ ਕਰ ਲੋ ਅੱਬਾ ਜੀ ਤੇ ਹੁਣ ਨਹੀਂ ਆਂਦੇ ਗਏ ਅੱਛਾ ਤੁਸੀਂ ਕਦੇ ਆਪਣੀ ਬੁੱਢੀ ਨੇ ਇਹਜੇ ਤੋਹਫੇ ਦਿੱਤੇ ਵਿਆਹ ਨਹੀਂ ਹੋਇਆ ਤੁਹਾਡਾ ਤੁਸੀਂ ਦੱਸੋ ਝੂਠ ਕਿੱਡੇ ਬੋਲਦੇ ਬਾਕੀ ਨਹੀਂ ਹੋਇਆ ਕਿਉਂ ਇੱਡੀ ਲੇਟ ਕਿਉਂ ਅਜੇ ਕੋਈ ਲੱਭ ਹੀ ਨਹੀਂ ਰਹੀ ਜਿਹੜੀ ਪਸੰਦ ਆ ਜੇ ਕਿੰਜ ਦੀ ਚਾਹੁੰਦੇ ਹੋ ਕਿੰਜ ਦੀ ਜਾਂਦੇ ਹੋ ਬਸ ਹੋਵੇ ਕੋਈ ਸੋਹਣੀ ਜੀ ਬਸ ਸੋਹਣੀ ਥੱਥੀ ਹੋਵੇ ਸੋਹਣੀ ਹੋਵੇ ਬੋਲੀ ਹੋਵੇ ਸੋਹਣੀ ਹੋਵੇ ਠੀਕ ਆ ਹੋਵੇ ਇੱਕ ਲੱਤ ਵਾਲੀ ਹੋਵੇ ਸੋਹਣੀ ਹੋਵੇ ਨਹੀਂ ਸੋਹਣੀ ਹੋਵੇ ਮਤਲਬ ਧੀਮੇ ਮਿਜਾਜ ਚੱਲੇ ਮੈਂ ਵੀ ਸੀਰੀਅਸ ਬਤਾਤਾ ਹਾਂ ਅੱਜ ਆਪਕੋ ਨਾ ਆਪਣੀ ਰਿਕੁਆਇਰਮੈਂਟ ਧੀਮੇ ਮਿਜਾਜ ਕੀ ਹੋਣੀ ਚਾਹੀਏ ਕੂਲ ਹੋਣੀ ਚਾਹੀਏ ਔਰ ਸੰਸੇਅਰ ਹੋਣੀ ਚਾਹੀਏ ਤੁਸੀਂ ਹਰ ਵਕਤ ਉਹਦੇ ਸਿਰ ਤੇ ਬਰਫ਼ ਚਕਾਈ ਰੱਖਣਾ ਕੂਲ ਰਹੇਗੀ ਹੁਣ ਮੈਂ ਮਿਸ ਫਰਿੱਜ ਹੀ ਇੱਕ ਲੈਦਾ ਲੈ ਦੇਣਾ ਬੈਠੇ ਰਹੇ ਸਾਰੇ ਅੱਜ ਚਲੋ ਮੇਰੇ ਸਵਾਲ ਦਾ ਜਵਾਬ ਦੇਣਾ ਤੁਸੀਂ ਦੱਸਣਾ ਕਾਮਨ ਸੈਂਸ ਕੋ ਰਿਹਾ ਸੀ ਆ ਤੇ ਮਜ਼ਾਕ ਸੀ ਨਾ ਕਾਮਨ ਸੈਂਸ ਦਾ ਇੱਕੋ ਹੀ ਸਵਾਲ ਕਰਾਂਗੀ ਤੁਹਾਡੇ ਨਾਲ ਸਵਾਲ ਚਲੋ ਜੀ ਕਰੋ ਜੀ ਪੂਰੀ ਹੈ ਨਾ ਟਾਈਮ ਟਪਾਣਾ ਆਪਾਂ ਨੇ ਸ਼ੋਦ ਚਲੋ ਤੁਸੀਂ ਦੱਸਣਾ ਕੀ ਦੀ ਸ਼ੈ ਜਿਹੜੇ ਪਰ ਨਹੀਂ ਹੁੰਦੇ ਉੱਡਦੀ ਆ ਪਰ ਨਹੀਂ ਹੁੰਦੇ ਉੱਡਦੀ ਆ ਅੱਜ ਔਖਾ ਸਵਾਲ ਪੁੱਛ ਲਿਆ ਬਹੁਤ ਆਸਾਨ ਸਵਾਲ ਪਰ ਨਹੀਂ ਹੁੰਦੇ ਤੇ ਉੱਡਦੀ ਵੀ ਹੈ ਕੱਪੜੇ ਹਵਾ ਦੇ ਵਿੱਚ ਰੱਸੀ ਦੇ ਪਾਏ ਹੋਏ ਬਾਤ ਬਗੈਰ ਉੱਡਦੀ ਆ ਬਾਤ ਬਗੈਰ ਉੱਡਦੀ ਆ ਬਾਤ ਬਗੈਰ ਲੜਕੀਆਂ ਕੀ ਸੋਚ ਨਹੀਂ ਨਹੀਂ ਜੀ ਜੇ ਵੀ ਨਹੀਂ ਹੈ ਮੈਂ ਹਾਰ ਗਿਆ ਮੈਂ ਪਹਿਲੇ ਹੀ ਹਾਰ ਮੰਨ ਲਈ ਈਦ ਦੇ ਹਵਾਲੇ ਨਾਲ ਕੋਈ ਪੈਗਾਮ ਦੇਣਾ ਚਾਹੁੰਦੇ ਹੋ ਈਦ ਕੇ ਹਵਾਲੇ ਸੇ ਮੈਂ ਖਾਸ ਰਿਲੇਟਿਵ ਕੋ ਪੈਗਾਮ ਦੇਣਾ ਚਾਹ ਰਹਾ ਹੂੰ ਕਿ ਇਹ ਆਪਣਾ ਰਿਲੇਸ਼ਨ ਬਰਕਰਾਰ ਕਰੇ ਘਰੋਂ ਮੇ ਮੈਂ ਇਨਵਾਈਟ ਕਰੇ ਆਪਣੇ ਰਿਲੇਟਿਵ ਕੋ ਇਸਸੇ ਮੁਹੱਬਤ ਔਰ ਚਾਹਤ ਬੜਤੀ ਹੈ ਜਿਹੜੇ ਰੁਸੇ ਰੁਸੇ ਮਨਾ ਲਓ ਸੋਰੀ ਸੋਰੀ ਕਰ ਲਓ ਜਿਨੇ ਮੇ ਕੋ ਵੀ ਸੋਰੀ ਸੋਰੀ ਕਰਨੀ ਖਾ ਲਓ ਮੈਂ ਮਾਫ ਕਰ ਦਵਾਂਗੀ ਖੈਰ ਸ਼ੁਕਰੀਆ ਨਾਜ਼ਰੀਨ ਚੱਲਦੇ ਆ ਹੋਰ ਲੋਕਾਂ ਵੱਲ ਹਾਏ ਰੱਬਾ ਕਿੱਡਾ ਸੋਹਣਾ ਲੱਗ ਰਿਹਾ ਵੀ ਤੇਰੇ ਨੈ ਨਕਸ਼ ਹੁੰਦੇ ਨਾ ਮੈਂ ਲਿਫਟ ਵੀ ਕਰਾ ਦਿੰਦੀ ਪਰ ਤੇਰਾ ਸੂਟ ਬਹੁਤ ਸੋਹਣਾ ਨੈ ਨਕਸ਼ ਲਵਾ ਕੇ ਆ ਅਗਲੀ ਦਫ਼ਾ ਜਦੋਂ ਮੈਂ ਆਵਾਂ ਤੇ ਤੂੰ ਮੈਨੂੰ ਫਿਰ ਸੋਹਣਾ ਲੱਗਣਾ ਚਾਹੀਦਾ ਫਿਰ ਲਿਫਟ ਕਰਾਵਾਂਗੀ ਤੈਨੂੰ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਤੁਸੀਂ ਕੀ ਕਰਨ ਦੇ ਮਾਲ 'ਚ ਮੇਰੀ ਮਾਲ ਮੈਂ ਦੁਕਾਨ ਹੈ ਅੱਛਾ ਦੁਕਾਨ ਕਿਹਦੀ ਸ਼ੈ ਦੀ ਬੈਗੋਂ ਦੀ ਬੈਗਾਂ ਦੀ ਅੱਛਾ ਵਾਹ ਵਾਹ ਬੁੱਢੀਆਂ ਆਉਂਦੀਆਂ ਹੁੰਦੀਆਂ ਨਾ ਸ਼ੋਪਿੰਗ ਕਰਨ ਇੱਕ ਹਜ਼ਾਰਾਂ ਔਰ ਪਟੋਲੇ ਐਦਾਂ ਦੀ ਸ਼ਹਿਰ ਰੱਖੀ ਹੈ ਕਿਆ ਹੀ ਵਾ ਕੈਮਰੇ ਵਾਲ ਦੇਖਣਾ ਕੀ ਆਂਦੇ ਆ ਪਟੋਲੇ ਵੱਧ ਤੋਂ ਵੱਧ ਪਟੋਲਾ ਆਂਦਾ ਜੇ ਤੇ ਵਿਆਹ ਹੋਇਆ ਨਹੀਂ ਅੱਛਾ ਕਹਿੰਦੇ ਮੈਂ ਸ਼ਰੀਫ ਹਾਂ ਨਹੀਂ ਸਹੀ ਵਿਆਹ ਕਿਉਂ ਨਹੀਂ ਕੀਤਾ ਹਲੇ ਤੱਕ ਇਹ ਹੁਣ ਘਰਦਿਆਂ ਦੀ ਮਰਜ਼ੀ ਹੈ ਜੀ ਐਡੀ ਛੇਤੀ ਮੈਂ ਵੀ ਉਹਨਾਂ ਨੂੰ ਕਿਹਾ ਮੈਨੂੰ ਨਾ ਸਿਆਪਾ ਪਾਈਓ ਅਜੇ 4 ਸਾਲ ਮੈਨੂੰ ਜ਼ਰਾ ਸਕੂਨ ਨਾਲ ਰਹਿ ਲੈਂਦੇ ਹੋ ਇਸ ਵਜ੍ਹਾ 4 ਸਾਲ ਮੈਂ ਪਟੋਲੇ ਦੇਖ ਲਾਂ ਹੋਰ ਮੈਂ ਖੁਸ਼ ਹੋਈ ਹਾਂ ਫਿਰ ਵਿਆਹ ਕਰਾਵਾਂਗਾ ਲੇਟ ਵਿਆਹ ਕਿਉਂ ਕਰਾਉਣਾ ਚਾਹੁੰਦੇ ਹੋ ਕਿਉਂ ਕਰਾਉਣਾ ਚਾਹੁੰਦਾ ਮੈਂ ਆਪਣੇ ਘਰ ਸੇ ਦੂਰ ਰਹਿਤਾ ਹੂੰ ਇੱਧਰ ਲਾਹੌਰ ਮੇਰਾ ਘਰ ਹੈ ਉਖਾੜਾ ਮੈਂ ਤੋ ਯਹਾਂ ਮੈਂ ਰਹਿਤਾ ਹੂੰ ਅਕੇਲਾ ਕੀ ਕਰੀਏ ਜਗ੍ਹਾ ਬਦਲਣੀ ਪਈ ਆਂਟੀਆਂ ਉਂਟੀਆਂ ਨੰਗੀ ਜਾਂਦੀਆਂ ਅੱਛਾ ਮੈਨੂੰ ਦੱਸੋ ਤੁਸੀਂ ਵਿਆਹ ਕਿਉਂ ਜਲਦੀ ਨਹੀਂ ਕਰਾਉਣਾ ਚਾਹੁੰਦੇ ਮੈਂ ਵਿਆਹ ਇਸ ਤੋਂ ਨਹੀਂ ਜਲਦੀ ਕਰਾਉਣਾ ਚਾਹੁੰਦਾ ਕਿਉਂਕਿ ਮੇਰਾ ਇੱਥੇ ਮੈਂ ਉਰਦੂ ਮੈਂ ਦੂੰਗਾ ਇੰਟਰਵਿਊ ਮੈਂ ਨਾ ਇੱਧਰ ਅਕੇਲਾ ਰਹਿਤਾ ਹੂੰ ਮੇਰਾ ਘਰ ਹੈ ਉਖਾੜਾ ਮੈਂ ਇਧਰ ਮੈਂ ਅਕੇਲਾ ਰਹਿਤਾ ਹੂੰ ਇਤਨੇ ਸਕੂਨ ਸੇ ਰਹਿਤਾ ਹੂੰ ਔਰ ਮੈਂ 4 ਸਾਲ ਔਰ ਸਕੂਨ ਸੇ ਰਹਿਣਾ ਚਾਹਤਾ ਹੂੰ ਤੁਹਾਨੂੰ ਲੱਗਦਾ ਕਿ ਸਕੂਨ ਬਰਬਾਦ ਹੋ ਜਾਏਗਾ ਵਿਆਹ ਤੋਂ ਬਾਅਦ ਪੱਕਾ ਜਿੰਨਿਆਂ ਦੇ ਵਿਆਹ ਹੋਏ ਆ ਨਾ ਮੈਂ ਸਾਰਿਆਂ ਦਾ ਤਜਰਬਾ ਦੇਖਿਆ ਵਾ ਪੱਕਾ ਖਰਾਬ ਹੋ ਜਾਂਦਾ ਸਹੀ ਕਹਿ ਰਹੇ ਤੁਸੀਂ ਸੱਚੇ ਹੋ ਮੈਂ ਐਗਰੀ ਕਰਦੀ ਹਾਂ ਸਕੂਨ ਆ ਕੇ ਬਰਬਾਦ ਹੁੰਦਾ ਅੱਜ ਮੈਂ ਸਵਾਲ ਦਾ ਜਵਾਬ ਦੇਣ ਤੁਸੀਂ ਦੱਸਣਾ ਕਿਹਦੀ ਸ਼ੈ ਵਾ ਜਿਹੜੇ ਪਰ ਤੇ ਹੁੰਦੇ ਨਹੀਂ ਪਰ ਉੱਡਦੀ ਆ
ਜਿਹਦੇ ਪਰ ਨਹੀਂ ਹੁੰਦੇ ਪਰ ਉੱਡਦੀ ਆ, ਕਿਹੜੀ ਸ਼ੈ ਵਾ? ਪਰ ਤੇ ਹੁੰਦੀ ਆ ਪਰ ਉੱਡਦੀ ਨਹੀਂ ਆ। ਕਾਮਨ ਸੈਂਸ ਕਾ ਇਹ दो मिनट दे दे मुझे मुझे आ जाना है, मुझे सुना हुआ है मैंने ये वाला। एंज एंज करके बहुत ही छेती आना मैं दसो। नहीं आ रहा है। इसको मैं हार गया मनो हार। हाँ मजाक, उसके पर नहीं होता पर उठता है। दोस्त आते कहते नहीं चाहिए होंगे क्यों वही से। ओ, सस्ता मस्त लगता है जिन्हें क्या वा। ਸੁਕੂਨ ਮਿਲਦਾ ਜਦੋਂ ਕੋਈ ਕਹਿੰਦਾ ਮੈਂ ਹਾਰ ਗਿਆ। ਮੈਂ ਪਰ ਹੁਣ ਯਾਦ ਨਹੀਂ ਆ ਰਿਹਾ। ਅੱਛਾ ਕੀ ਮੈਸੇਜ ਦੇਣਾ ਚਾਹੁੰਦੇ ਈਦ ਹਵਾਲੇ ਨਾਲ? ਈਦ ਕੇ ਹਵਾਲੇ ਸੇ ਮੈਂ ਇਹੀ ਕਹਾਂਗਾ ਕਿ ਹੁਣ ਸ਼ੋਪਿੰਗ ਕਰਨ ਆਵਾਮ ਨਿਕਲਿਆ ਹੈ, ਕਿਦੋਂ ਨਿਕਲਣਾ ਵਾ, ਆਖਰੀ ਅਸ਼ਰਾ ਆਉਣ ਵਾਲਾ ਹੀ ਆ, ਕਿੰਨਾ ਘੋਰ ਇੰਤਜ਼ਾਰ ਕਰਨਾ ਵਾ। ਮੈਂ ਤਾਂ ਇਹੀ ਕਹਿ ਸਕਦਾ ਇੱਕ ਸੇਲ ਹੋ ਜਾਂਦੀ ਹੈ ਈਦ ਦੇ ਕੋਲ ਕੋਲ, ਇੱਕ ਹਫ਼ਤਾ ਜਿਹੜਾ ਐਂਡ ਵਾਲਾ ਹਫ਼ਤਾ ਹੁੰਦਾ ਨਾ, ਉਹਦੇ ਵਿੱਚ ਕਿੰਨੀ ਕੁ ਹੋ ਜਾਂਦੀ ਸੇਲ? ਮਾਸ਼ਾਅੱਲਾ ਅੱਛੀ ਸੇਲ ਹੁੰਦੀ ਹੈ। ਮੇਰਾ ਪਹਿਲੇ ਵੈਸੇ ਫੂਡ ਕਾ ਐਕਸਪੀਰੀਅੰਸ ਹੈ, ਉੱਪਰ ਮੇਰੇ ਫੂਡਸ ਕੇ, ਨੀਚੇ ਇਹ ਬੈਗਸ ਕਾ, ਤੋ ਇਹ ਮੇਰੀ ਫਸਟ ਈਦ ਹੈ ਵੈਸੇ ਬੈਗਸ ਕੀ ਨਾ, ਤੋ ਇਸ ਲਈ ਮੁਝੇ ਆਈਡੀਆ ਨਹੀਂ ਹੈ, ਲੇਕਿਨ ਫਿਲਹਾਲ ਅੱਛਾ ਕੰਮ ਜਾ ਰਹਾ ਹੈ। ਫਿਰ ਵੀ ਤਕਰੀਬਨ ਇਹ ਗੱਲ ਨਹੀਂ ਦੱਸਦਾ ਕੋਈ ਵੀ? ਨਹੀਂ ਮੈਂ ਪੁੱਛਣਾ ਚਾਹੁੰਦੀ, ਜਾ ਲੱਗਿਆ ਨਾ ਇਸ ਭਾਈ ਦੀ ਗੱਡੀ ਰੋਕ ਕੇ ਮੈਂ ਲੁੱਟਣਾ ਵਾ, ਦੱਸੋ ਕਿ? ਇਹ ਨਹੀਂ ਮੈਂ ਦੱਸਣਾ, ਇਹ ਕਈਆਂ ਦੇ ਢਿੱਡ ਖਰਾਬ ਹੋ ਜਾਂਦੇ ਇਸ ਵਜ੍ਹਾ ਤੋਂ, ਮੈਂ ਨਾ ਆਪਦੀ ਰੋਜ਼ੀ 'ਤੇ ਆਪ ਵੀ ਲੱਤ ਨਹੀਂ ਮਾਰਨਾ ਚਾਹੁੰਦਾ। ਆ ਵੀ ਸਹੀ ਹੈ, ਵੈਸੇ ਮੇਰੇ ਵੀ ਚੈਨਲ ਨਾਲ ਕੁਛ ਹਾਂਜੀ ਹੋ ਰਿਹਾ। ਚਲੋ ਸ਼ੁਕਰੀਆ, ਵਧੀਆ ਆ ਗਿਆ। ਕੀ ਕਰਨ ਦੇ ਤੁਸੀਂ ਇੱਥੇ? ਅਸੀਂ ਵੈਸੇ ਇੰਜੋਏ ਇੰਜੋਏ ਕਰਨ ਆਏ ਸੀ। ਕੀ ਇੰਜੋਏ ਜੂਏ? ਇੰਜੋਏ ਮਾਨਾ ਮੋਲ ਇੰਜੋਏ ਕਰਨ ਆਏ ਸੀ ਨਾਜ਼ਰੀਨ ਮਾਨਾ ਮੋਲ। ਮਾਸ਼ਾਅੱਲਾ, ਜਿਹੜਾ ਤਾਂ ਸੋਟੀ ਦੇ ਕੱਪੜੇ ਪਾਏ ਹੁੰਦੇ। ਇੰਜੋਏ ਕਰ ਲਿਆ? ਹਾਂਜੀ ਕਰ ਲਿਆ। ਜੀ ਕੀਤਾ? ਵੈਸੇ ਯਾਰ ਵੇਲੇ ਘੁੰਮੇ ਘੁੰਮੇ ਹੈਗੇ, ਇੰਜੋਏ ਕੀਤਾ ਬਸ। ਨਾਜ਼ਰੀਨ ਮਸਵਾਕ ਨਾਲ ਪੀਜ਼ਾ ਖਾਧਾ ਹੁੰਦਾ, ਗੌਰ ਨਾਲ ਵੇਖੋ। ਅੱਛਾ ਕੀ ਕੰਮ ਕਰਦੇ ਹੋ? ਕੰਮ ਕੱਪੜਿਆਂ ਦਾ ਕਰਨਾ ਹੈ। ਅੱਛਾ ਕੱਪੜੇ ਦਾ? ਪੜ੍ਹਦੇ ਨਹੀਂ? ਪੜ੍ਹਦੇ ਨੇ। ਕਿਉਂ? ਵੈਸੇ ਨਹੀਂ ਪੜ੍ਹਦੇ। ਪੜ੍ਹਾਈ 'ਚ ਦਿਲਚਸਪੀ ਨਹੀਂ ਸੀ? ਪੜ੍ਹਾਈ 'ਚ ਉਸਤਾਦ ਮਾਰਦੇ ਬੜਾ ਹੈਗੇ ਨੇ ਤਾਂ ਛੱਡਦੇ। ਅੱਛਾ ਨਾਜ਼ਰੀਨ ਗੌਰ ਨਾਲ ਦੇਖੋ, ਇੰਜ ਲੱਗਦਾ ਵੈਪਰ ਦੇ ਡੰਡੇ 'ਤੇ ਵਿੱਗ ਲਾਈ ਹੁੰਦੀ ਆ। ਜੁਗਤਾਂ ਦੇ ਨਾਲ ਮਾਰੋ, ਮੈਂ ਵੀ ਤੁਹਾਨੂੰ। ਮੈਂ ਜੁਗਤਾਂ ਨਹੀਂ ਮਾਰ ਰਹੇ। ਕੀ ਜੁਗਤਾਂ ਆਉਂਦੀਆਂ? ਜੁਗਤਾਂ ਆਉਂਦੀਆਂ ਇੱਕ ਦੋ। ਮਾਰੋ ਜ਼ਰਾ ਮੈਨੂੰ। ਤੁਹਾਡਾ ਮੂੰਹ ਐਵੇਂ ਕਿ ਪਿੰਡਾਂ ਥਾਵਾਂ ਦੇ ਵਿੱਚ ਮੱਝਾਂ ਆਉਂਦੀਆਂ ਨਾ, ਮੱਝਾਂ ਮੱਝਾਂ ਦੇ ਜਿਹੜੇ ਕਿੱਲੇ ਹੁੰਦੇ ਨੇ, ਕਿੱਲਿਆਂ ਦਾ ਜਿਹੜਾ ਠੋਡਾ ਹੁੰਦਾ ਹੈ ਪਿਛਲਾ, ਉਂਝ ਦਾ ਤੁਹਾਡਾ ਮੂੰਹ ਹੈ। ਐਡੀ ਲੰਬੀ ਜੁਗਤ ਕੌਣ ਸੁਣੇਗਾ? ਐਡੀ ਲੰਬੀ ਸੁਣਨ ਵਾਲੇ ਸੁਣਨਗੇ। ਉਸ ਕਿੱਲੇ ਦੀ ਚੁੰਝ ਇੰਜ ਦੀ ਹੁੰਦੀ ਹੈ ਨਾਜ਼ਰੀ। ਤੇ ਚੱਲ ਸਵਾਲ ਪੁੱਛਦੀ, ਠੀਕ ਆ? ਦੱਸਣਾ ਵਾ ਕਿ ਉਹ ਕਿਹਦੀ ਸ਼ੈ ਵਾ ਜਿਹੜੀਆਂ ਮੰਜ਼ਿਲਾਂ ਹੁੰਦੀਆਂ ਪਰ ਦਰਵਾਜ਼ੇ ਖਿੜਕੀਆਂ ਨਹੀਂ ਹੁੰਦੀਆਂ? ਮੰਜ਼ਿਲਾਂ ਹੁੰਦੀਆਂ, ਦਰਵਾਜ਼ੇ 'ਤੇ ਖਿੜਕੀਆਂ ਨਹੀਂ ਹੁੰਦੀਆਂ। ਦਰਵਾਜ਼ੇ 'ਤੇ ਖਿੜਕੀਆਂ ਨਹੀਂ ਹੁੰਦੀਆਂ, ਮੰਜ਼ਿਲਾਂ ਹੁੰਦੀਆਂ, ਦਰਵਾਜ਼ੇ 'ਤੇ ਖਿੜਕੀਆਂ ਨਹੀਂ ਹੁੰਦੀਆਂ। ਕਿੰਨੇ ਦੇਵਾਂ? ਪਤਾ ਨਹੀਂ। ਤੁਹਾਡੇ ਨਾਲ ਰਲਦੀ ਮਿਲਦੀ ਸ਼ੈ ਵਾ? ਤੁਹਾਡੇ ਨਾਲ ਰਲਦੀ ਮਿਲਦੀ ਸ਼ੈ ਵਾ? ਉਂਗਲੇ ਹੈਗੀਆਂ ਖਿੜਕੀਆਂ? ਨਹੀਂ ਪਤਾ ਨਹੀਂ। ਕੋ ਮੈਂ ਹਾਰ ਗਿਆ। ਹਾਰ ਗਿਆ ਸਹੀ ਆ। ਚਲੋ ਇੱਕ ਹੋਰ ਸਵਾਲ ਤੁਸੀਂ ਦੱਸਣਾ, ਉਹ ਕਿਹਦੀ ਸ਼ੈ ਵਾ ਜਿਹੜੇ ਪਰ 'ਤੇ ਹੁੰਦੇ ਨੇ ਉੱਡਦੀ ਆ? ਪਰ 'ਤੇ ਹੁੰਦੇ ਨੇ ਉੱਡਦੀ ਆ, ਪਰ ਹੁੰਦੇ ਨੇ ਉੱਡਦੀ ਆ। ਮਾਮੀਆਂ ਵੀ ਕਿਧਰੋਂ ਇਕੱਠੀ ਹੁੰਦੀ? ਜ਼ਿਆਦਾ ਇੱਦੀ ਹੁੰਦੀ ਮਾਮੂ ਹੋਰਾਂ ਵੱਲੋਂ ਤੇ ਮਾਂ ਤੇ। ਵਾਹ, ਮੇਰਾ ਭਰਾ ਹਵਾ ਚੱਲਦੀ ਪਈ ਆ ਖੰਬੇ ਦੇ ਨਾਲ, ਕੋਈ ਤੂੰ ਧਾਗਾ ਧੁਗਾ ਬੰਨ ਲੈ ਆਪਣੇ ਆਪ ਨੂੰ ਉੱਡਣਾ ਚਾਹੀਦਾ। ਨਹੀਂ ਬੰਨਿਆ ਸੀ ਅੱਗੇ ਮੈਂ, ਉਹ ਗਾੜ ਕਹਿੰਦਾ ਇੱਥੋਂ ਪਈ ਜਾ। ਜੀ ਨਾ ਬੋਲ, ਤੂੰ ਗਸ਼ ਖਾ ਜਾਏਗਾ, ਨਾੜ ਤੇ ਨਾੜ ਚੜ ਜਾਣੀ ਨਾ।
ਮੈਂ ਕਹਿ ਰਿਹਾ ਕਿ ਮੈਂ ਬੰਨਿਆ ਸੀ ਧਾਗਾ ਆਪਦੇ ਆਪ ਨੂੰ, ਧਾਗਾ ਨਹੀਂ ਡੋਰ ਬੰਨੀ ਸੀ, ਤੇ ਮੈਨੂੰ ਗਾਰਡ ਆਇਆ ਕਹਿੰਦਾ ਰਸ਼ ਨਾ ਪਾ ਪੁੱਤਰ ਅੱਗੇ ਪਿੱਛੇ ਹੋਇਆ, ਤੇ ਮੈਂ ਕਿੱਡਾ ਜ਼ਾਲਮ ਸੀ ਗਾਰਡ ਹੈ ਨਾ, ਉੱਡ ਜਾਂਦਾ ਤੇ ਫਿਰ ਉਹਦਾ ਕੀ ਬਚਣਾ, ਉਹਨੇ ਤੇ ਵੇਖਣਾ ਸੀ ਮੈਨੂੰ ਗਿਆ ਕਿੱਧਰ, ਉਹ ਕਿੱਥੇ ਦਾ ਕਿੱਥੇ ਪਹੁੰਚ ਗਿਆ ਹੈ। ਚਲੋ ਠੀਕ, ਚਲੋ ਸ਼ੁਕਰੀਆ। ਥੋੜਾ ਦੂਰ ਹੋ ਜਾਈਏ, ਮੈਂ ਡਰਾਉਣੀ ਆ ਨਾ, ਇਹਨੂੰ ਨਹੀਂ ਸਮਝ ਆਉਂਦੀ। ਅਸਲਾਮ ਅਲੈਕੁਮ। ਵਾਲੇਕੁਮ ਅਸਲਾਮ। ਕਿੱਥੇ ਗਾਇਬ ਸੀ? ਮੈਂ ਕੰਮ ਕਰ ਰਿਹਾ ਸੀ। ਇੰਨਾ ਲੱਭਿਆ ਨਾਜ਼ਰੀਨ, ਇੰਨਾ ਲੱਭਿਆ, ਇਸ ਮੁੰਡੇ 'ਚ ਇੰਨਾ ਟੈਲੈਂਟ ਆ, ਇੰਨੀ ਵਧੀਆ ਆਵਾਜ਼ ਆ, ਮੈਂ ਤਾਂ ਇਸ ਮੁੰਡੇ ਦੀ ਆਵਾਜ਼ ਦੀ ਫੈਨ ਆ, ਮੈਂ ਲੱਭ ਰਹੀ ਸੀ ਮੇਰਾ ਵੀਰ ਕਿੱਥੇ ਗਿਆ ਕਿੱਥੇ ਗਿਆ, ਨਿਓਲੇ ਜੇ ਵਰਗਾ ਵਾ ਕਿਤੇ ਹੀ ਵੜ ਜਾਂਦਾ, ਸਮਝ ਨਹੀਂ ਆਉਂਦੀ ਹੈ, ਗੱਡੀਆਂ ਪਿੱਛੋਂ ਮੈਨੂੰ ਕੱਢਿਆ ਵਾ ਨਾਜ਼ਰੀਨ, ਨਜ਼ਰ ਹੀ ਨਹੀਂ ਆਉਂਦਾ। ਕੀ ਮਸਲਾ, ਦਿਨ ਬ ਦਿਨ ਨਿੱਕੀ ਹੋਏ ਜਾਂਦੇ ਹੋ, ਵੱਡੇ ਨਹੀਂ ਹੋ ਰਹੇ ਤੁਸੀਂ? ਨਹੀਂ, ਮੇਰੀ ਸਿਹਤ ਹੀ ਇਸ ਤਰ੍ਹਾਂ ਦੀ ਹੈ। ਗੁੱਡੀ ਰੋਟੀ ਨਹੀਂ ਦਿੰਦੀ? ਨਹੀਂ, ਸਭ ਕੁਝ ਦਿੰਦੀ। ਕੁੱਟਦੀ ਤਾਂ ਨਹੀਂ? ਨਹੀਂ। ਫਿਰ ਕਿਉਂ ਤੁਸੀਂ ਸੁੱਕੇ ਹੋਏ ਜਾਂਦੇ ਹੋ? ਮੇਰੇ ਜਿਸਮ ਹੀ ਐਸਾ ਵਾ, ਅੱਲਾ ਨੇ ਬਣਾਇਆ, ਬਸ ਹਾਈਟ ਨਹੀਂ ਵੱਧ ਸਕਦੀ। ਹਾਏ ਹਾਏ, ਉਹਦੀ ਮੈਨੂੰ ਪਤਾ ਵਾ, ਲੇਕਿਨ ਪਹਿਲੇ ਨਾਲੋਂ ਮੈਨੂੰ ਨਿੱਕੇ ਲੱਗ ਰਹੇ, ਕਿਉਂ? ਇਸ ਤਰ੍ਹਾਂ ਹੀ ਜਾਵਾਂ ਸ਼ੁਰੂ ਤੋਂ। ਇੰਜ ਲੱਗਦਾ ਨਾਜ਼ਰੀਨ ਕੁੜਤੋਨੇ ਨੂੰ ਧੋਣ ਲੱਗ ਗਈ ਹੈ, ਦੇਖੋ ਜ਼ਰਾ ਗੋਲ ਇੰਨਾ ਕੁ ਮੂੰਹ ਹੋ ਗਿਆ। ਕਿਹਦੀ ਟੈਨਸ਼ਨ, ਕਿਹਨੇ ਦਿੱਤੀ ਮੇਰੇ ਵੀਰ ਨੂੰ ਟੈਨਸ਼ਨ? ਕਿਸੇ ਨੇ ਵੀ ਨਹੀਂ ਟੈਨਸ਼ਨ ਦਿੱਤੀ। ਨਹੀਂ, ਮੇਰਾ ਵੀਰ ਕੋਈ ਤਾਂ ਟੈਨਸ਼ਨ ਲੈ ਰਿਹਾ? ਕੋਈ ਟੈਨਸ਼ਨ ਨਹੀਂ। ਤੇ ਭੋਲੇ ਵਰਗਾ ਹੋਈ ਜਾਂਦਾ ਮੇਰਾ ਭਰਾ ਹੈ, ਚੰਗਾ ਭਲਾ ਸੋਹਣਾ ਸੀ, ਉੱਚਾ ਲੰਬਾ ਜਵਾਨ ਸੀ, ਐਡਾ ਕਰਾ ਗਿਆ। ਤੇ ਮਜ਼ਾਕ ਦੀ ਗੱਲ ਹੋ ਗਈ। ਅੱਛਾ, ਕੈਸਾ ਜਾ ਰਿਹਾ ਰਮਜ਼ਾਨ? ਸ਼ੁਕਰ ਅੱਲਾ, ਸੇਲ ਹੋ ਗਈ ਸਹੀ ਜੀ, ਸ਼ੁਕਰ ਅੱਲਾ, ਕਰਮ ਜ਼ਾਰਾ ਸਹੀ ਹੋ ਰਿਹਾ? ਹਾਂਜੀ, ਅੱਲਾ ਦਾ ਬਿਹਤਰ ਸ਼ੁਕਰ। ਤੁਸੀਂ ਸ਼ੋਪਿੰਗ ਕਰਾ ਦਿੱਤੀ? ਹਾਂਜੀ, ਸਾਰਾ ਕੁਛ ਕਰਾ, ਇਹਨਾਂ ਨੇ ਕੁੱਟ ਕੁੱਟ ਕੇ ਹੋਰ ਨਿੱਕਾ ਕਰ ਦੇਣੇ। ਅੱਛਾ ਚਲੋ, ਅੱਜ ਸਾਨੂੰ ਅਸੀਂ ਆਪਾਂ ਇਹਨਾਂ ਕੋਈ ਸਵਾਲ ਨਹੀਂ ਪੁੱਛਾਂਗੇ, ਸੁਣਾਂਗੇ ਕੁਛ। ਕੀ ਸੁਣਾਓਗੇ? ਕਸੀਦਾ ਸੁਣਾਵਾਂਗੇ। ਚਲੋ ਸੁਣਾਓ। ਨਬੀਏ ਆਸਰਾ ਹੈ ਕੁੱਲ ਜਹਾਨ ਦਾ, ਨਬੀਏ ਆਸਰਾ ਹੈ ਕੁੱਲ ਜਹਾਨ ਦਾ, ਨਬੀ ਦਾ ਆਸਰਾ ਏ ਮਾਂ ਹੁਸੈਨ ਦੀ, ਕਤੀ ਜਾਇਆ ਮੀਨਾ ਤੇ ਹੋ ਆਇਆ ਸਿਆ, ਇਹਨਾਂ ਦੀ ਪੇਸ਼ਵਾਏ ਮਾਂ ਹੁਸੈਨ ਦੀ, ਨਬੀਏ ਆਸਰਾ। ਮਰੀਮ ਵੀ ਏ ਜਾਣਦੀ ਏ ਜਿਹਨੂੰ ਰੱਬ ਚਵਦਾਵੇ, ਜਬਰੀਲ ਜੈਂਦੇ ਬੂਹੇ ਤੇ ਬਿਨ ਪੁੱਛਿਆ ਨਾ ਜਾਵੇ, ਖਾਤੂਨ ਕੋਈ ਇਹੋ ਜਿਹੀ ਸਹਿਣ ਦੀ, ਕਿਵੇਂ ਹਮਸਰ ਬਣੇ ਜਿਹਦੇ ਕਦਮ ਉੱਤੇ ਰੱਖੇ ਹੁਸੈਨ ਸਰ, ਜਿਹਦੇ ਕਦਮ ਉੱਤੇ ਰੱਖੇ ਹੁਸੈਨ ਸਰ, ਉਹ ਸਾਹਿਬੇ ਹਯਾ ਮਾਂ ਹੁਸੈਨ ਦੀ, ਨਬੀਏ ਆਸਰਾ। ਸ਼ਾਹ ਅਸਤ ਜ਼ਹਰਾ ਦਾ ਲਾਲੇ ਆਪਣੀ ਮਾਂ ਦੀ ਵਜ੍ਹਾ ਤੋਂ, ਦੀਨੇ ਪਨਾ ਬੇਮਿਸਾਲੇ ਆਪਣੀ ਮਾਂ ਦੀ ਵਜ੍ਹਾ ਤੋਂ, ਪੁੱਛਤਾ ਸਹੀ ਸ਼ਾਨ ਮੇਰੇ ਜੇ ਖਾਕੀ ਬੰਦਿਆਂ ਕੋਲੋਂ, ਹਿਜਾਬੇ ਮੁਸਤਫਾ ਹਿਜਾਜ਼ੇ ਮੁਰਤਜ਼ਾ, ਹਿਜਾਬੇ ਮੁਸਤਫਾ ਹਿਜਾਜ਼ੇ ਮੁਰਤਜ਼ਾ, ਨਿਮਾਜ਼ੇ ਅੰਬਿਆਏ ਮਾਂ ਹੁਸੈਨ ਦੀ, ਨਬੀਏ ਆਸਰਾ ਹੈ ਕੁੱਲ ਜਹਾਨ ਦਾ। ਔਰ ਆਖਰੀ ਸ਼ੇਰ, ਅਰਸ਼ੀ ਵੀ ਐਸੇ ਬੂਹੇ ਤੇ ਰੁਕਦੇ ਰਹਿੰਦੇ ਨੇ ਸਾਰੇ, ਫਰਸ਼ੀ ਵੀ ਐਸੇ ਬੂਹੇ ਤੇ ਝੁਕਦੇ ਰਹਿੰਦੇ ਨੇ ਸਾਰੇ, ਕਿਹੜੀ ਵਜ੍ਹਾ ਕਿਉਂ ਮੁਹੰਮਦਿਆ ਪਿਓ ਵੀ ਉੱਠਦਾ ਰਿਹਾ, ਤੂੰ ਕਿਉਂ ਨਹੀਂ ਸਮਝਿਆ ਨਬੀਆਂ ਵਾਸਤੇ ਖੁਦਾ ਦੀ ਬਾਰ ਗਾਏ ਮਾਂ ਹੁਸੈਨ ਦੀ, ਨਬੀਏ ਆਸਰਾ ਹੈ ਕੁੱਲ ਜਹਾਨ ਦਾ, ਨਬੀ ਦਾ ਆਸਰਾ ਏ ਮਾਂ ਹੁਸੈਨ ਦੀ, ਨਬੀਏ ਆਸਰਾ। ਆਹ
सुभान अल्लाह माशाल्लाह आवाज़ बहुत वधिया लेंदा पंजाब चढ़दा पंजाब दोनों मैनू देखते आ ते चढ़दा पंजाब बहुत ज़्यादा लोग देखते आ मैं चाहती हाँ कि इन्ना टैलेंट आ मेरे इस वीर दे विच अगर तुसी मतलब किसी नू ही चाहिए कि सच्ची ते सुरीली आवाज़ ते राबता लाजमी इन्हां नाल करन हाँ मैं इन्हां कॉन्टैक्ट कर लैन इंस्टाग्राम ते या मेरे चैनल ते मैं इन्हां दा कॉन्टैक्ट नंबर दे दांगी लेकिन ये वाकई सच्चा टैलेंट आ शुक्रिया जी नाजरीन अज मैं मौला इसी प्रोग्राम करन मैं की सवाल किते सिर जवाब किसी थोन मैं दस के जावांगी मेरा पहला सवाल ये सी किहड़ी शै वा जिहड़े पर नहीं होंगे पर उड़दी आ धुआं या पतंग होंगे नाजरीन मेरा एक सवाल ये सी किहड़ी शै वा जिहड़ियां मंजिलां ते होंदियां वा पर खिड़कियां दरवाजे नहीं होंगे वह बांस हों बांस दियाँ मंजिलां होंदियां ना मेरा दिमाग बहुत चलता है जे सवालों से अपनी बीरा नूं इजाजत दिओ जल्दी मुलाकात होएगी नवी जगह ते नवे सवालों नवीं जुगतां नवे कपड़ियां नवे मेकअप नवी बीरा अलाफिस